ਕਿੰਨਾ ਗੁਰੂ ਸਾਹਿਬ ਨੇ ਗਿਆਨ ਦਿੱਤਾ ਐਗਜ਼ੈਂਪਲਾਂ ਦਿੱਤੀਆਂ ਆ ਕੁਦਰਤੀ ਢਾਂਚੇ ਨੂੰ ਵੇਖ ਵੇਖ ਕੇ ਉਹ ਵੇਖ ਕੀੜੀ ਤੁਰੀ ਜਾਂਦੀ ਸਿੱਖ ਰੋੜੇ ਤੋਂ ਸਿੱਖ ਮਿੱਟੀ ਤੋਂ ਸਿੱਖ ਪਾਣੀ ਤੋਂ ਸਿੱਖ ਹਰੇਕ ਚੀਜ਼ ਤੋਂ ਸਿੱਖ ਕੁਦਰਤ ਦੇ ਵਿੱਚ ਭਰਿਆ ਪਿਆ ਜੇ ਸਿੱਖਣ ਵਾਲਾ ਹੋਵੇ ਬੰਦਾ ਡਿੱਗਦੇ ਪੱਤੇ ਤੋਂ ਸਿੱਖਦਾ ਹੈ ਟੁੱਟਦੇ ਤਾਰੇ ਤੋਂ ਸਿੱਖਦਾ ਹੈ ਹਰ ਚੀਜ਼ ਤੋਂ ਸਿੱਖਦਾ ਹੈ ਆ ਸਟੋਰ ਹੀ ਸਟੋਰ ਹੈ ਸਿੱਖਣ ਵਾਲੇ ਕੁਦਰਤ ਵਿੱਚ ਕਿਤੋਂ ਵੀ ਸਿੱਖ ਲੈਂਦੇ ਆ ਆ ਸੈਂਪਲ ਇੰਨਾ ਹੀ ਨਹੀਂ ਇੰਨਾ ਕੀ ਹੈ ਇੱਥੇ ਹੀ ਸਾਧ ਸੰਗ ਇੱਥੇ ਹੀ ਬੰਦੇ ਬਣੋਗੇ ਉਹ ਨਹੀਂ ਕਈ ਬੰਦੇ ਕੁਦਰਤ ਦੇ ਵਿੱਚ ਆਪਣੀ ਮਾਂ ਤੋਂ ਸਿੱਖ ਕੇ ਬੰਦਾ ਬਣ ਗਿਆ ਕਈ ਪਿਓ ਤੋਂ ਸਿੱਖ ਕੇ ਬੰਦਾ ਬਣ ਗਿਆ ਜਿਨ੍ਹਾਂ ਨੇ ਬੰਦੇ ਬਣਨਾ ਹੈ ਨਾ ਉਹ ਤੇ ਭਾਈ ਕੀੜੀਆਂ ਤੋਂ ਸਿੱਖ ਕੇ ਬੰਦੇ ਬਣ ਗਏ ਐ ਉਹ ਤੇ ਕੁੱਤਿਆਂ ਤੋਂ ਸਿੱਖ ਕੇ ਗੁਰੂ ਤੇਗ ਬਹਾਦਰ ਸਾਹਿਬ ਕੁੱਤੇ ਨੂੰ ਵੇਖ ਕੇ ਸਾਨੂੰ ਸਿਖਾਉਂਦੇ ਐ ਸਵਾਮੀ ਕੋ ਗ੍ਰਹਿ ਜਿਉ ਸਦਾ ਆਵੇਕ ਸਵਾਨ ਤਜਤ ਨਹੀਂ ਨਿਤ ਰਾਤੀ ਜਾਗਣ ਭਗਤ ਸਤਾਵਣ ਰਾਤੀ ਜਾਗਣ ਕੁੱਤੇ ਤੇਥੋਂ ਕੁੱਤੇ ਮਾਲਕ ਦਾ ਦਰ ਕਦੇ ਨਾ ਛੱਡਦੇ ਭਾਵੇਂ ਵੱਜਣ ਜੁੱਤੇ ਤੇਥੋਂ ਉੱਤੇ ਰੁੱਖੀ ਮਿੱਸੀ ਖਾ ਕੇ ਜਾ ਰੂੜੀ ਤੇ ਸੁੱਤੇ ਤੇਥੋਂ ਉੱਤੇ ਉੱਠ ਬੁੱਲਿਆ ਉੱਠ ਨਾਮ ਧਿਆਲਾ ਨਹੀਂ ਤੇ ਬਾਜੀ ਲੈ ਗਏ ਕੁੱਤੇ ਤੇਥੋਂ ਉੱਤੇ ਤੇ ਜੇ ਬਾਬਾ ਬੁੱਲਾ ਜੀ ਵੇਖਦੇ ਆ ਕੁੱਤੇ ਵੱਲ ਤੇ ਗੁਰੂ ਤੇਗ ਬਹਾਦਰ ਸਾਹਿਬ ਵੀ ਵੇਖਦੇ ਆ ਇਹ ਕੁਦਰਤ ਉਹ ਕੀੜੀਆਂ ਵੀ ਕੁਦਰਤ ਚਾਹੁੰਦੀਆਂ ਕੁੱਤੇ ਵੀ ਕੁਦਰਤ ਚਾਹੁੰਦੇ ਆ ਜਿਹੜਾ ਸਿੱਖਣ ਵਾਲਾ ਹੋਇਆ ਤੂੰ ਸਿੱਖਣ ਵਾਲਾ ਬਣ ਜਾ ਤੈਨੂੰ ਹਰ ਚੀਜ਼ ਸਿਖਾਊ ਤੇ ਜੇ ਤੂੰ ਸਿੱਖਣ ਵਾਲਾ ਨਾ ਬਣਿਆ ਤੂੰ ਗੁਰੂ ਰਾਮਦਾਸ ਦੇ ਘਰ ਜੰਮ ਬਣ ਬਿਰਥੀ ਜੰਦ ਜੇ ਤੂੰ ਸਿੱਖਣ ਵਾਲਾ ਨਹੀਂ ਤੂੰ ਆਪਣੇ ਪਿਤਾ ਗੁਰੂ ਰਾਮਦਾਸ ਆਪਣੇ ਨਾਨਾ ਗੁਰੂ ਅਮਰਦਾਸ ਆਪਣਾ ਭਰਾ ਗੁਰੂ ਅਰਜਨ ਦੇਵ ਆਪਣਾ ਭਤੀਜਾ ਗੁਰੂ ਹਰਗੋਬਿੰਦ ਸਾਹਿਬ ਜੇ ਮੈਂ ਬਿਰਥੀ ਜੰਦ ਹੋਇਆ ਇੰਨੀਆਂ ਰਿਸ਼ਤੇਦਾਰੀਆਂ ਹੋਣ ਦੇ ਬਾਵਜੂਦ ਵੀ ਮੈਂ ਕੱਖ ਨਹੀਂ ਸਿੱਖ ਸਕਣਾ ਮੈਂ ਜੰਮਿਆ ਗੁਰੂ ਰਾਮਦਾਸ ਦੇ ਘਰ ਬਿਰਥੀ ਜੰਦਾ ਮੈਂ ਨਹੀਂ ਸਿੱਖਣਾ ਚਾਹੁੰਦਾ ਮੈਨੂੰ ਕੋਈ ਕਿਵੇਂ ਸਿਖਾ ਦੂ ਫਿਰ ਤੇ ਜਿਹੜਾ ਸਿੱਖਣਾ ਚਾਹੁੰਦਾ ਹੈ ਉਹ ਪੱਤੇ ਤੋਂ ਸਿੱਖਦਾ ਹੈ ਉਹ ਕੀੜੇ ਤੋਂ ਸਿੱਖਦਾ ਹੈ ਉਹ ਕੁੱਤੇ ਤੋਂ ਸਿੱਖਦਾ ਹੈ ਉਹ ਪਸ਼ੂ ਤੋਂ ਸਿੱਖਦਾ ਹੈ ਤੇ ਬੰਨਾ ਕੀ ਪੈਣਾ ਫਿਰ ਵੀ ਗੁਰੂ ਰਾਮਦਾਸ ਕਰ ਜੰਮਾ ਮੈਂ ਇਹ ਇਹਦੀ ਮੈਂ ਡਿਮਾਂਡ ਕਰੀਏ ਕਿ ਮੈਂ ਸਿੱਖ ਬਣਾ ਇਹਦੀ ਡਿਮਾਂਡ ਕਰੀਏ ਜੰਮ ਕੇ ਕੀ ਹੋ ਜਾਣਾ ਜੰਮਿਆ ਇਸੀ ਬਿਰਥੀ ਜੰਮ ਕੇ ਕੀ ਹੋ ਜਾਣਾ ਜੰਮਿਆ ਇਸੀ ਰਾਮ ਰਾਏ